विभिन्न मांगों के समर्थन में चंडीगढ़ के सेक्टर 34 में धरने पर बैठे किसानों का प्रदर्शन चौथे दिन भी जारी रहा। बताते चले, भारतीय किसान यूनियन उग्राहा और किसान खेत मजदूर यूनियन के आह्वान पर यह धरना बीते 1 सितंबर से जारी है, जो कि 5 सितंबर तक जारी रहेगा। इस मौके पर भारतीय किसान यूनियन उग्राहा के प्रधान झंडा सिंह ने बताया कि इस धरने में पंजाब के भिन्न भिन्न जिलों से करीब 10,000 प्रदर्शनकारी चंडीगढ़ पहुंचे हैं। उन्होंने कहा कि उनकी पंजाब राज्य की आप सरकार के समक्ष मुख्य मांगें नशे को पंजाब से जड़ से खत्म करना, जन कल्याणकारी योजनाओं का जमीनी स्तर तक लोगों को लाभ मिलना और युवाओं के समक्ष पेश आ रही बेरोजगारी की समस्या का समाधान करना है। उन्होंने कहा कि इन मांगों को लेकर खेतीबाड़ी विभाग के साथ अहम बैठक होनी है। यदि बैठक में कोई संतोषजनक फैसला नहीं होता तो वे इस धरने को आगे भी जारी रखेंगे। इंट्रोडक्शन दो अपनी। मैं चंडा सिंह, भारतीय किसान यूनियन एकता ग्राहां दा सूबे दा सीनियर मीत प्रधान। असी इत्थे जिहड़ा मोर्चा दो जथेबंदियां वालों लाया, भारतीय किसान यूनियन एकता ग्राहां ते पंजाब खेत मजदूर यूनियन, असी 1 तों 5 तक दा ऐलान करिया जी। 4 नूं साडी सामने मीटिंग होनी है जी। उस मीटिंग दे हिसाब नाल असी 5 नूं अगला ऐलान करांगे। ਠੀਕ ਹੈ ਜੀ। ਜਿੱਥੋਂ ਤੱਕ ਇਹਨਾਂ ਦੇ ਕੋਈ ਅਧਿਕਾਰੀਆਂ ਨੂੰ ਲੱਗਦਾ ਵੀ 1 ਤੋਂ 5 ਤੱਕ ਸੀ, ਤੁਹਾਡੇ ਮਾਧਿਅਮ ਰਹੇ ਸੀ ਉਹਨੂੰ ਭੁਲੇਖਾ ਕੱਢਣਾ ਚਾਹੁੰਦੇ ਹਾਂ ਕਿ ਉਹ ਆਪਦਾ ਭੁਲੇਖਾ ਕੱਢ ਦੇਣ ਜੀ। ਅਸੀਂ ਇੱਥੋਂ ਕੁਛ ਲਏ ਬਿਨਾਂ ਨਹੀਂ ਦੇਣੇ, ਆਉਣ ਜਾਣ ਬਣਦਾ, ਬਾਹਲੀ ਦੂਰ ਨਹੀਂ ਬਣਦਾ, ਦਿੱਲੀ ਵੀ ਆਉਣ ਜਾਣ ਕਰ ਲੈਂਦੇ ਸੀ ਬੰਦੇ ਤਾਂ ਜੀ। ਇਹ ਲਗਭਗ 10,000 ਦਾ ਘੱਟ ਘੱਟੋ। ਠੀਕ ਹੈ। ਅਤੇ ਕੱਲ੍ਹ ਨੂੰ ਸਾਨੂੰ ਉਮੀਦ ਹੈ ਵੀ ਘੱਟ ਹੋ। ਅਤੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕੋਈ ਕੋਆਪਰੇਸ਼ਨ ਹੈ, ਕੋਈ ਪਰੇਸ਼ਾਨੀ ਤਾਂ ਨਹੀਂ ਹੋ ਰਹੀ ਸਰ? ਸਾਰਾ ਜ਼ੋਰ ਲਾਉਂਦੇ ਆ ਉਹ ਦਵਾ ਪਾਉਣ ਦਾ। ਪਹਿਲਾਂ ਸਾਹ ਨਹੀਂ ਸੀ ਦੇਣਾ ਚਾਹੁੰਦੇ ਜੀ, ਸਾਨੂੰ ਮਾਰਚ ਨਹੀਂ ਸੀ ਕਰਨਾ ਦੇਣਾ ਚਾਹੁੰਦੇ ਜੀ। ਇਹ ਸਾਰੇ ਕੁਛ 8-5 ਤੋਂ ਬਾਅਦ ਹੀ ਸਾਰਾ ਕੁਛ ਹੋਇਆ। ਤੇ ਮੂਲ ਉਹਨਾਂ ਨੂੰ ਹੁਣ ਵੀ ਭੁਲੇਖਾ ਖੜਾ ਹੋ ਗਿਆ। ਹਾਂਜੀ, ਸਾਡੇ ਨਾਲ ਗਾਹਾਂ ਲਈ 8-5 ਚ ਨਾ ਪੈਣ, ਸਰਕਾਰ ਨੂੰ ਕਹੋ ਵੀ ਇਹਨਾਂ ਦੇ ਮਸਲੇ ਖੜ ਗਏ। ਜੇ ਸਰਕਾਰ ਦੇ ਕੋਈ ਮਸਲੇ ਇਹੋ ਜਿਹੇ ਲੱਗਦੇ ਆ, ਆਹ ਮਸਲੇ ਕਰਨ ਸਾਡੇ ਆਹ ਦਿੱਕਤ ਹੈ, ਸਾਨੂੰ ਦਿੱਕਤ ਦੱਸਣ ਜੀ ਜੀ। ਜੇ ਦਿੱਕਤ ਵਾਜਬ ਹੋਊਗੀ ਅਸੀਂ ਮੰਨ ਲਾਂਗੇ ਜੀ। ਜੇ ਉਈ ਬਹਾਨੇਬਾਜ਼ੀ ਹੋਊਗੀ ਅਸੀਂ ਕਹਾਂਗੇ ਤੁਹਾਡੀ ਬਹਾਨੇਬਾਜ਼ੀ ਹੈ। ਠੀਕ ਹੈ ਜੀ। ਬਹੁਤ ਸਾਰੇ ਮਸਲੇ ਹੈ ਹੱਲ ਹੋ ਸਕਦੇ ਆ। ਠੀਕ ਹੈ। ਕੋਈ ਤੋਂ ਬਹੁਤ ਸਾਰੇ ਤੁਰਤ ਮਸਲੇ ਹੱਲ ਹੋਣ ਵਾਲੇ ਆ, ਕੁਛ ਮਸਲਿਆਂ ਦੇ ਰਾਹ ਪੈਣ ਵਾਲਾ ਹੈ। ਜੋ ਰਾਹ ਪੈ ਜਾਓ, ਜੇ ਰਾਹ ਪਾਉਂਗੇ ਤਾਂ ਤੁਰੋਂਗੇ ਤਾਂ ਹੀ। ਭਗਵੰਤ ਮਾਨ ਨੇ ਇੱਕ ਕਦਮ ਉਹਨਾਂ ਨੂੰ ਚੱਕਿਆ, ਕਾਰਪੋਰੇਟਰਾਂ ਨੇ ਕੰਨ ਮਰੋੜਿਆ ਅਤੇ ਉਹ 10 ਕਿਲੋ 10 ਗਰਮਾ ਮਗਰ ਮੁੜ ਗਈ, ਜਾਂਦੀ ਰਾਹ ਉਲਟ ਮੁੜ ਗਈ। ਚੰਡਾ ਸਿੰਘ ਜੀ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਮੇਰੇ ਕਹਿਣ ਦਾ ਭਾਵ ਇਹ ਸੀਗਾ ਕਿ ਮੂਲਭੂਤ ਸੁਵਿਧਾਵਾਂ ਜਿਵੇਂ ਪਾਣੀ, ਬਿਜਲੀ ਜਾਂ ਹੋਰ, ਜੇ ਆਪਾਂ ਸਵੇਰੇ ਫਰੈਸ਼ ਵੀ ਹੋਣਾ ਹੁੰਦਾ, ਉਹਦੇ ਵਾਸਤੇ ਕੁਛ ਕੋਆਪਰੇਟ ਕਰ ਰਹੇ, ਕੁਛ ਇੰਤਜ਼ਾਮ ਕੀਤਾ ਇਹਨਾਂ ਨੇ ਸਰ? ਉਹ ਤਾਂ ਉਹ ਕਹਿੰਦੇ ਵੀ ਸਾਰੇ ਪ੍ਰਬੰਧ ਕਰਾਂਗੇ। ਹਾਂਜੀ, ਸਾਰੇ ਪ੍ਰਬੰਧ ਉਹਨਾਂ ਦੇ ਅਧੂਰੇ ਆ। ਠੀਕ ਹੈ ਜੀ। ਪਾਣੀ ਦਾ ਇੱਥੇ ਜੇ ਹੁਣ ਐਡਾ ਵੱਡਾ ਗਿਣਤੀ ਹੈ, ਉਹਨਾਂ ਨੇ 6 ਕੈਂਟਰ ਪਾਣੀ ਦੇ ਦਿੱਤੇ ਜੀ ਜੀ। ਅਤੇ ਮੰਨ ਲਓ 2 ਮੁੱਕ ਗਏ, ਉਹ ਘੰਟਾ ਡੇਢ ਘੰਟਾ ਜਿੰਨੀਆਂ ਲਾਈਟਾਂ ਪਤਾ ਨਹੀਂ ਕਿੱਥੋਂ ਭਰ ਕੇ ਲਿਆਉਂਦੇ ਹੋਣਗੇ, ਉਹ 2 ਘੰਟੇ ਆਉਂਦੇ ਜੀ। ਠੀਕ ਹੈ ਜੀ। ਹੁਣ ਉਦੋਂ ਨੂੰ ਸਾਡੇ ਹਾਲ ਤਾਂ ਇਹ ਹੈ ਵੀ ਪਾਣੀ ਦੀ, ਕਿਉਂਕਿ ਸਾਡੀ ਉੱਥੇ ਸਟੇਜ 'ਤੇ ਗਏ ਬੰਦੇ ਜੀ, ਬਾਲਟੀਆਂ ਲੈ ਗਏ, ਢੋਲੀਆਂ ਲੈ ਗਏ, ਪਾਣੀ ਤਾਂ ਹੈਗੀ ਜੀ ਜੀ। ਅਸੀਂ ਲਾਂਭਾ ਦਿੱਤਾ, ਐਂ ਲੈਟਰ ਨਾਲ ਇੱਥੇ ਸੀ ਹੈ ਜੀ, ਜਿੱਥੇ 1000 ਬੰਦੇ ਬੈਠੇ ਹੈ, 10,000 ਬੰਦਿਆਂ ਵਾਸਤੇ 6 ਸਫੀਸ਼ੀਐਂਟ ਨਹੀਂ ਹੈ ਜੀ? ਨਹੀਂ, ਬਿਲਕੁਲ ਹੀ ਨਹੀਂ ਹੈ। ਹਾਂਜੀ, ਉਲਟਾ ਉਹ ਕਹਿੰਦੇ ਵੀ ਯਾਰ ਤੁਸੀਂ ਇਸ ਗੱਲ ਦਾ ਖਿਆਲ ਰੱਖਿਓ, ਅਸੀਂ ਰੱਖ ਲਾਂਗੇ ਇਹ JBC ਲਿਆਉਂਦੇ, ਆਰ ਜੀ ਲੈਟਰ ਨਾ ਬਣਾਉਣ ਨੂੰ ਕੀ ਗੱਲ ਹੈਗੀ? ਹਾਂ ਬਿਲਕੁਲ ਬਿਲਕੁਲ, ਇੱਥੇ 100-200 ਲੈਟਰ ਬਣਾਉਂਦੇ 4 ਸਵੇਰੇ ਜੀ ਜੀ, ਨਹੀਂ ਸੀ ਪੈਣਾ ਜੇ ਹੁਣ ਕੋਈ ਹੋਰ ਥਾਂ ਨਹੀਂ, ਇਹ ਤਾਂ ਮਜਬੂਰੀ ਹੈ। ਆਹ ਨੇੜੇ 2 ਪੈਟਰੋਲ ਪੰਪ ਹੈ, ਉਹਨਾਂ 'ਚ ਕੁਛ ਨਾ ਕੁਛ ਸੁਵਿਧਾ ਹੁੰਦੀ ਹੈ, ਉਹਨੂੰ ਲੱਗਦਾ ਸਾਡੇ ਇੱਥੇ ਗੰਦ ਪਾਉਂਗੇ, ਉਹ ਚੱਕ ਕੇ ਉਹਨਾਂ ਨੇ ਜਿੰਦੇ ਲਾ ਲਿਆ ਆਪਣੀਆਂ ਨੂੰ, ਜਿੰਦੇ ਉਹਨੂੰ ਜਿੰਦੇ ਵੀ ਨਹੀਂ ਖਿਲਾਏ, ਨਹੀਂ ਪੈਟਰੋਲ ਪੰਪ ਵਾਲੀ ਦੀ ਕੀ ਤਾਕਤ ਆ ਵੀ ਜਿੰਦਾ ਲਾ ਲਏ, ਅੱਜ ਵੀ ਖਿਲਾਉਣੇ ਸਾਨੂੰ ਜਦੋਂ ਜਦ ਕਰਕੇ ਲਾਉਣੇ, ਨਹੀਂ ਚਾਹੁੰਦੇ ਕਰਨੀ ਵੀ ਕਿਸੇ ਆਪਦੇ ਕਾਰੋਬਾਰ ਵਾਲੇ ਨਾਲ ਐਂ ਭਿੜੀਏ ਜਾਂ ਕਰੀਏ ਗੱਲ ਕਰੀਏ ਜਾਂ ਉੱਥੇ ਰੋਕ ਕਰੀਏ, ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣ ਗਈ, ਨਹੀਂ ਪੂਰੀ ਤਰ੍ਹਾਂ ਜ਼ਿੰਮੇਵਾਰੀ ਕੋਈ ਨਹੀਂ। ਲਾਈਟਾਂ ਹਜੇ ਤੱਕ ਲਾਈਟਾਂ ਨਹੀਂ ਪੂਰੀਆਂ। ਠੀਕ ਹੈ ਜੀ, ਮਤਲਬ ਲਾਈਟ ਦਾ ਵੀ ਪ੍ਰਬੰਧ ਨਹੀਂ ਹੈ? ਲਾਈਟ ਦਾ ਕਰਿਆ ਉਹਨਾਂ ਨੇ,
ਪਰ ਜੋ ਇੱਥੇ ਲੋੜ ਹੈ ਪੂਰੇ ਹਾਲ ਪੰਡਾਲ 'ਚ ਉਹ ਪ੍ਰਬੰਧ ਹੋਊਗਾ। ਸਿਕਿਉਰਿਟੀ ਪੁਆਇੰਟ ਆਫ ਵਿਊ ਨਾਲ ਕੋਈ ਪੁਲਿਸ ਪਲਿਸ ਮੋਰਚੇ ਦੇ ਆਲੇ ਦੁਆਲੇ ਖੜ੍ਹੀ ਹੈ ਜੀ? ਕਿਉਂਕਿ ਜਿੱਥੇ ਇੰਨਾ ਇਕੱਠ ਹੋਵੇ ਤਾਂ ਸ਼ਹਿਰ ਦੇ ਕੁਝ ਜਿਹੜੇ ਅਰਾਜਕ ਤੱਤਵ ਹੈਗੇ ਉਹ ਵੀ ਐਕਟੀਵੇਟ ਹੋ ਜਾਂਦੇ ਆ, ਚੋਰ ਚੱਕੇ ਉਠਾਈ ਗਿਰੇ। ਦੇਖੋ ਸਾਡਾ ਆਹ ਬੈਠੇ ਨੂੰ ਹੋ ਗਏ, ਸਾਨੂੰ ਤਾਂ ਕੋਈ ਚੋਰ ਚੱਕਾ ਨਹੀਂ ਚੱਕਦੇ ਜੀ, ਕੋਈ ਸਮੱਸਿਆ ਨਹੀਂ ਆਹੀਗੀ, ਨਾ ਸਰਕਾਰ ਵੱਲੋਂ ਨਾ ਇਹਦੇ ਪ੍ਰਸ਼ਾਸਨ ਵੱਲੋਂ ਲਾਂਭਾ ਹੈ ਵੀ ਤੁਸੀਂ ਯਾਰ ਸਮੱਸਿਆ ਇੱਥੇ ਲਿਆ ਕੇ ਖੜ੍ਹੀ ਕਰਤੀ। ਠੀਕ ਹੈ ਜੀ, ਠੀਕ ਹੈ ਜੀ। ਨਹੀਂ ਅਸੀਂ ਸਾਰੇ ਜਿਹੜੇ ਵਹੀਕਲ ਕੁਛ ਬਾਹਰ ਲੱਗੇ ਟਰਾਲੀਆਂ ਲੱਗੀਆਂ ਸਾਰਿਆਂ ਨੂੰ ਸਾਨੂੰ ਸੀਗੇ ਵੀ ਅੰਦਰ ਆਉਣਾ। ਠੀਕ ਹੈ, ਸਾਡੇ ਨਾਲ ਮੀਟਿੰਗ ਵੀ 3.5 ਘੰਟੇ ਦੀ ਮੁਕਾਈ। ਠੀਕ ਹੈ, ਬਾਹਰ 'ਚ ਕਰਨਾ ਸੀ, ਸਾਡਾ ਹੱਕ ਬਣਦਾ, ਅਧਿਕਾਰ ਬਣਦਾ। ਬਿਲਕੁਲ, ਇਹਦਾ ਨਹੀਂ ਵੀ ਹੱਕ ਸਾਡਾ 34 ਸੈਕਟਰ ਤੱਕ ਹੱਕ ਗਿਆ, ਹੱਕ ਮੁੱਕ ਗਿਆ। ਅਸੀਂ ਮਾਰਚ 'ਚ ਕਰਨਾ ਹੈ, ਚੰਡੀਗੜ੍ਹ ਦੇ ਜਿਹੜੇ ਮਰਜ਼ੀ ਪਾਸੇ ਕਰੀਏ। ਠੀਕ ਹੈ, ਇਹਦੇ 'ਚ ਰੁਕਣ ਦਾ ਕੀ ਕੰਮ? ਠੀਕ ਹੈ, ਆਹ ਜਿਹੜਾ ਚੰਡੀਗੜ੍ਹ ਹੈ ਜਿੱਥੇ ਇਹਨਾਂ ਨੇ ਸਾਰੇ ਆ, ਇਹ ਸਾਰੇ ਪੰਜਾਬੀ ਬੋਲਦੇ ਪਿੰਡ ਆ ਜਾ ਰਹੇ ਇਹਨਾਂ ਨੇ, ਸਾਡੇ ਪੰਜਾਬੀ ਬੋਲਦੇ ਪਿੰਡ ਸਾੜ ਕੇ ਚੰਡੀਗੜ੍ਹ ਸਾਰ ਕੇ ਸਾਨੂੰ ਪੰਜਾਬ ਵਾਲਿਆਂ ਨੂੰ ਕਹਿੰਦੇ ਤੁਹਾਡਾ ਕੋਈ ਹੱਕ ਨਹੀਂ ਬਣਨ ਦਾ, ਇੱਦੂ ਵੱਡਾ ਨਜਾਇਜ਼ ਹੋਰ ਕੀ। ਅਰਥ ਪ੍ਰਕਾਸ਼ ਕੇ ਲਈ ਚੰਡੀਗੜ੍ਹ ਸੇ ਖੁਸ਼ਵਿੰਦਰ ਸਿੰਘ ਕੀ ਰਿਪੋਰਟ।